बिस्मिल्लाहिर्रहमानिर्रहीम, अस्सलाम वालेकुम। मेरा नाम बशारत अली जी और आप देख रहे हैं स्मॉल बिज़नेस आइडियाज़। दोस्तों, ये आज आपको एक फॉर्म का विज़िट करवा रहा हूँ। ये देखें ज़रा। आप लोगों से रिक्वेस्ट है कि जिन लोगों ने चैनल सब्सक्राइब नहीं किया वो चैनल सब्सक्राइब कर लें और बेल आइकॉन प्रेस कर दें। ये शाम का टाइम है, थोड़ा सा जो है वीडियो का कलर में भी थोड़ा सा डार्क हो। ये गाय रखी हुई है उन्होंने, वहाँ के बच्चे हैं छोटे से। ये पानी का है, ये बरामदा बना हुआ है। ये भी गाय अभी वो खुली है। पानी वाली मशीन है। और कुछ गाय ये हैं। थोड़ी कुछ स्टोर की हुई है उन्होंने, थोड़ी सी। अच्छा, इधरों ज़रा लाइट सही पे आ रही है, सही नज़र आ रहा है। ये जनाब सिस्टम, अब इनसे पूछते हैं। ये जनाब इस फॉर्म के ओनर हमारे साथ मौजूद हैं, इनसे पूछते हैं। अस्सलाम वालेकुम। वालेकुम, क्या हाल है? ठीक है। अपना नाम बता दें और आपका फार्म किस जगह पे है ये बता दें। मेरा नाम है मोहम्मद आसिफ सन ऑफ असलम। 160 भी में आगे जाके ज़मीन 160 भी 13 चक माछीवाल के करीब, तहसील ज़िला विहाड़ी। हाँ जी, यहाँ पे फार्म का उधर ही है। अच्छा, कितनी देर होगी आपने ये फार्म बनाया? मुझे तकरीबन 3 साल हो गए। 3 साल हो गए। कैसा तजर्बा रहा आपका? तजर्बा बेहतरीन है। अच्छा। इनकम भी होती है, प्रॉफिट भी होता है। अच्छा, लेकिन ये दूध का रेट नहीं है, बाकी लेबर के मसाइल हैं बस। अच्छा। 3 साल हो गए। आपने कितने जानवरों से स्टार्ट किया है? मैंने और अभी कितने जानवर आपके पास? 5-6 जानवर लाए सी बस। 5-6 जानवर ले सी गावां तैयार जड़ियाँ? हाँ। अच्छा। वो वलैती गावां लाइयां सी। अच्छा, वलैती या फ्रीजन? फ्रीजन एक दो फ्रीजन वलैती क्रॉस ही होनी है। अच्छा, वो 5-6 लईयां सी? 5-6 लाइयां सी, बाकी फिर आप तैयार कीतियां। आप तैयार। हुण कितने जानवर हैं टोटल? हुण हैगे तकरीबन 25 जानवर। 25 जानवर। 25 जानवर, छोटे बड़े मिला के या? छोटे बच्चे मिला के सारे। अच्छा, गावां कितनियां दुध वालियां हुण? दुध वालियां हैगी 10 गावां। सही। ਤੇ ਇਹ ਦੇਖਿਆ ਹੋਇਆ ਤੁਸੀਂ, ਇਹ ਅੱਧੀਆਂ ਇੱਧਰ ਬੰਨੀਆਂ, ਅੱਧੀਆਂ ਉੱਧਰ, ਅੱਧੀਆਂ ਉੱਧਰ, ਇਹ ਕੀ ਵਜ੍ਹਾ ਹੈ? ਇਹ ਗਰਮੀ ਦਾ ਮਸਾਇਲ, ਗਰਮੀ ਦੇ ਮਸਾਇਲ ਇਕੱਠੇ ਨਹੀਂ ਫਿਕਰੀ ਦੇ। ਅੱਛਾ। ਜਿਹਦੇ ਦੂਰ ਰਹਿਣਗੇ ਤਾਂ ਉਹਨੇ ਹਵਾ ਜ਼ਿਆਦਾ ਲੱਗੂਗੀ, ਆਪਣਾ ਹਵਸ ਨਹੀਂ ਹੋਊਗਾ ਇਹਨਾਂ ਦਾ। ਅੱਛਾ, ਇਹ ਬੰਨੀਆਂ ਹੋਈਆਂ ਲੋਕ ਤੇ ਵੈਸੇ ਖੁੱਲੀਆਂ ਜ਼ਿਆਦਾਤਰ ਛੱਡਦੇ, ਤੁਸੀਂ ਬੰਨੀਆਂ ਹੋਈਆਂ ਕੀ ਇਹ ਵਜ੍ਹਾ? ਸਿੰਗਾਂ ਵਾਲੀਆਂ ਇਹ ਹੈਗੀਆਂ ਦੂਸਰੀਆਂ ਸਾਹੀਵਾਲ ਦੀਆਂ ਦੇਸੀ। ਅੱਛਾ। ਇਹ ਫਿਰ ਬੰਦੀ ਦੀਆਂ, ਇਹ ਮਾਰਦੀਆਂ ਬਹੁਤ ਇੱਕ ਦੂਸਰੇ ਨੂੰ। ਅੱਛਾ, ਇਹਨਾਂ ਦੇ ਸਿੰਗ ਹੈ, ਫਿਰ ਇੱਕ ਦੂਸਰੇ ਨੂੰ ਮਸਾਇਲ ਫਿਰ ਪੈਦਾ ਕਰਦੀਆਂ, ਨੁਕਸਾਨ ਕਰਦੀਆਂ। ਹਾਂ, ਤਾਂ ਕਰਕੇ ਨਾ ਫਿਰ ਮਸਾਇਲ ਤੋਂ ਬਚਣੇ ਵਾਸਤੇ, ਨੁਕਸਾਨ ਤੋਂ ਬਚਣੇ ਵਾਸਤੇ ਫਿਰ ਇਹਨਾਂ ਨੂੰ ਬੰਨ ਦਈਦਾ। ਇਹਨਾਂ ਨੂੰ ਬੰਨ ਦਿੱਤਾ, ਦੂਸਰੀਆਂ ਖੁੱਲੀਆਂ ਛੱਡੀਆਂ। ਉਹ ਖੁੱਲੀਆਂ ਛੱਡੀਆਂ, ਪਾਣੀ ਵੀ ਪੀਂਦੀਆਂ ਰਹਿੰਦੀਆਂ ਅੱਗੇ ਪਿੱਛੇ। ਅੱਛਾ। ਆਪ ਹੀ ਹੁੰਦੀਆਂ ਤੇ ਇਹ ਦੁੱਧ ਕਿਹੜੀ ਨਸਲ ਜ਼ਿਆਦਾ ਦਿੰਦੀ ਆ? ਉਹ ਫਰੀਜ਼ਨ ਕ੍ਰਾਸ ਜਿਹੜੀਆਂ ਉਹ ਜ਼ਿਆਦਾ ਦਿੰਦੀਆਂ ਜਾਂ ਫਰੀਜ਼ਨ ਕ੍ਰਾਸ? ਉਹ ਜ਼ਿਆਦਾ ਦਿੰਦੀਆਂ। ਫਰੀਜ਼ਨ ਕ੍ਰਾਸ ਦੇ ਵਿੱਚੋਂ ਜ਼ਿਆਦਾ ਉਹੀ ਦਿੰਦੀਆਂ। ਅੱਛਾ, ਉਹਨਾਂ ਦਾ ਰੱਖਣ ਦਾ ਜ਼ਿਆਦਾ ਫਾਇਦਾ ਜਾਂ ਜਿਹੜੀ ਦੇਸੀ ਨਸਲ ਇਹਨਾਂ ਦਾ ਫਾਇਦਾ ਜ਼ਿਆਦਾ? ਦੁੱਧ ਦੋਵੇਂ ਸਹੀ ਦਿੰਦੀਆਂ ਵਾ, ਅਗਰ ਜੇ ਇਹਨਾਂ ਦੀ ਖੁਰਾਕ ਠੀਕ ਹੋਵੇ। ਮੈਂ ਪਾਉਣਾ ਸੈਲੇਜ। अच्छा। अब मक्की भी मेरी है सारी। अच्छा, सैलेज पा रहे हो तुम? हाँ जनाब, उन्होंने मक्की बीजी हुई है। सैलेज खुद बनाते हैं? हाँ, सैलेज मशीन सद के ना लेबर ला के आप ही। अच्छा। ये बनाना बना के तो फिर ही पाना। सारा साल सैलेज पाते हो या नहीं? सर्दियाँ सैलेज, गर्मियों में सैलेज नहीं पाईदा। अच्छा। गर्मियों में उदा गर्मी बड़ी होंदी, सैलेज भी गर्म होंदा। अच्छा, सिर्फ सर्दियों में सैलेज पाते हो? सर्दियों में बस। अच्छा, ਤੁਹਾਡੇ ਕੋਲ ਜਿਹੜੀ ਵੱਧ ਤੋਂ ਵੱਧ ਗਾय ਕਿੰਨਾ ਦੁੱਧ ਦਿੰਦੀ ਹੈ? ਸਾਡੇ ਕੋਲ ਵੱਧ 25 ਲੀਟਰ ਦੇ ਦਿੰਦੀ ਹੈ। 25 ਲੀਟਰ 2 ਟਾਈਮਾਂ ਦਾ। 2 ਲੀਟਰ। ਸਹੀ। ਤੇ 25 ਲੀਟਰ ਤੇ ਤੁਹਾਡਾ ਐਵਰੇਜ ਦੁੱਧ ਕਿੰਨਾ ਹੈ
ਸਾਡਾ ਦੁੱਧ ਐਵਰੇਜ ਹੈਗਾ 100 ਲੀਟਰ 50 ਲੀਟਰ ਇੱਕ ਟਾਈਮ ਦਾ। ਅੱਛਾ, ਮਤਲਬ ਤੁਸੀਂ ਅੱਜ ਕੱਲ ਜਿਹੜਾ 100 ਲੀਟਰ ਜਿਹੜਾ ਨਾ ਉਹ ਦੇ ਰਹੇ ਹੋ। 100 ਲੀਟਰ ਮਤਲਬ ਇੱਕ ਗਾय ਦਾ ਐਵਰੇਜ 10 ਲੀਟਰ ਦੇ ਰਹੀ ਹੈ। ਐਵਰੇਜ ਫਿਰ ਮਿਕਸ ਹੋ ਜਾਂਦੀ, ਕੋਈ ਜ਼ਿਆਦਾ ਦਿੰਦੀ ਕੋਈ ਜ਼ਿਆਦਾ ਦਿੰਦੀ, ਘੱਟ ਫਿਰ ਨਾ ਉਹ ਮਿਕਸ ਸਾਰੀ ਐਵਰੇਜ ਮਿਕਸ ਹੋ ਜਾਂਦੀ ਹੈ। ਸਹੀ। ਤੇ ਇਹ ਕਿੰਨ ਸਾਰੀਆਂ ਦੁੱਧ ਦੇ ਰਹੀਆਂ ਇਸ ਟਾਈਮ ਜਾਂ ਕੋਈ ਡਰਾਈ ਵੀ ਨੇ? ਸਾਰੀਆਂ ਨਹੀਂ ਦੁੱਧ ਦੇ ਰਹੀਆਂ, ਵਿੱਚੋਂ ਗੱਭਣਾ ਵਾ 5 6 ਮਹੀਨਿਆਂ ਦੀਆਂ ਦੁੱਧ ਵਾਲੀਆਂ ਚ ਵੀ। ਬਾਕੀ 6-7 ਡੰਗਰ ਵੈਸੇ ਦੁੱਧ ਤੋਂ ਲੈਦਾ ਗੱਭਣ। ਅੱਛਾ, ਜਿਹੜੇ ਇਹਨਾਂ ਦੇ ਵਿੱਚੋਂ ਨੱਠਣੇ ਆ ਉਹ ਫਿਰ ਉਹ ਵਿੱਚ ਸ਼ਾਮਲ ਹੋ ਜਾਣੇ। ਫਿਰ ਦੁੱਧ ਦੀ ਐਵਰੇਜ 50-60 ਦੇ ਨਜ਼ਦੀਕ ਰਹਿੰਦੀ ਹੈ। ਇਸ ਤਰ੍ਹਾਂ ਸਰਕਲ ਚੱਲਦਾ ਰਹਿੰਦਾ। ਸਰਕਲ ਫਿਰ ਚੱਲਦਾ ਰਹਿੰਦਾ। ਅੱਛਾ, ਆਪਣੇ ਦੁੱਧ ਦਾ ਕੀ ਰੇਟ ਹੈ? ਤੁਸੀਂ ਦੱਸਿਆ ਦੁੱਧ ਦੇ ਰੇਟ ਹੈ ਨਹੀਂ 45-50 ਹਲੇ ਵੀ 45-50 ਇਹੀ 50। ਅੱਛਾ, ਤੁਸੀਂ ਉਹਦੇ ਦਿੰਦੇ ਹੋ ਨੈਸਲੇ ਨੂੰ? ਨੈਸਲੇ ਵਾਲਾ ਦਿੰਦੇ ਹੋ? ਖੁਦ ਦਿੰਦੇ ਹੋ ਜਾਂ ਖੁਦ ਜਾ ਕੇ ਦੇਈਦਾ। ਸਿਰਫ 3 ਰੁਪਏ ਕਿਰਾਇਆ ਦਿੰਦੇ ਆ ਮਣ ਦੇ ਮਗਰ। ਜੋ ਮਣ ਦੁੱਧ ਹੁੰਦਾ ਨਾ ਫਿਰ ਉਹਨਾਂ ਨੇ ਕਿਰਾਇਆ ਦੇਣਾ, ਨਹੀਂ ਤਾਂ ਨਹੀਂ। ਅੱਛਾ, 48 ਰੁਪਏ ਮਣ ਦਾ ਸਾਰਾ ਹੀ ਬਸ। ਅੱਛਾ, ਇਹ ਬੜੇ ਦੁੱਧ ਰੇਟ ਦਾ ਰੇਟ ਬਹੁਤ ਘੱਟ ਹੈ। ਹਾਂ ਸਹੀ। ਬਾਕੀ ਕੰਮ ਠੀਕ ਹੈ, ਬਿਹਤਰੀਨ ਹੈ, ਕੋਈ ਮਸਲਾ ਨਹੀਂ। ਆਪਣੇ ਦੁਆਰਾ ਬੱਚੇ ਪਾਲੋ ਤੇ ਨਾਲ ਲੜਾਈ ਜੋ ਬਸ। ਅੱਛਾ, ਤੁਸੀਂ ਇਸ ਤਰ੍ਹਾਂ ਹੀ ਕਰ ਰਹੇ ਹੋ ਕਿ ਜਿਹੜੀ ਗਾਂ ਬੱਚਾ ਦਿੰਦੀ ਹੈ ਉਹ ਆਪਣੇ ਖੁਦ ਸੰਭਾਲ ਕੇ ਉਹਨੂੰ ਫਿਰ ਅੱਗੇ ਉਹ ਨਸਲ ਤਿਆਰ ਕਰੀ ਜਾ? ਉਹ ਨਸਲ ਤਿਆਰ ਕਰਕੇ ਤੇ ਫਿਰ ਅੱਗੇ ਨਾਲ ਫਿਰ ਗੱਭਣਾ ਹੋ ਕੇ ਵਿਸੂ ਜਾਣੇ ਬੱਚਿਆਂ ਨਾਲ। ਅੱਛਾ, ਤੇ ਇਹਨਾਂ ਨੂੰ ਕੀ ਖੁਰਾਕ ਚ ਕੀ ਦਿੰਦੇ ਹੋ? ਇੱਕ ਤਾਂ ਸਾਇਲੇਜ ਤੁਸੀਂ ਦੱਸਿਆ, ਹੋਰ ਵੰਡਾ ਕਿਹੜਾ ਵੰਡਾ ਵੀ ਦਿੰਦੇ ਹੋ? ਹਾਂ, ਵੰਡਾ ਵੀ ਵੰਡਾ ਕਿਹੜਾ ਦਿੰਦੇ ਹੋ ਔਰ ਕਿੰਨਾ ਦਿੰਦੇ ਹੋ? ਵੰਡਾ ਮੁਖਤਿਆਰ ਵੰਡਾ 1 ਕਿਲੋ ਸਵੇਰ 1 ਕਿਲੋ ਸ਼ਾਮ ਫੀ ਡੰਗਰ ਹਰ ਜਾਨਵਰ ਨੂੰ? ਹਾਂ, ਜਿਹੜਾ ਚੁਆਈ ਵਾਲਾ 1 ਕਿਲੋ ਸਵੇਰ ਦਿੰਦੇ 1 ਕਿਲੋ ਸ਼ਾਮ ਦਿੰਦੇ ਬਸ। ਅੱਛਾ, ਚੁਆਈ ਹੱਥਾਂ ਨਾਲ ਕਰਦੇ ਹੋ ਮਸ਼ੀਨ ਨਾਲ? ਨਹੀਂ, ਹੱਥ ਨਾਲ ਕਰਦੇ ਹੋ। ਤੇ ਇਹਨਾਂ ਨੂੰ ਵੰਡਾ ਕਿਲੋ ਹੀ ਦੇਣਾ ਚਾਹੀਦਾ ਜਾਂ ਜਿਹੜੀ ਜ਼ਿਆਦਾ ਦੁੱਧ ਦਿੰਦੀ ਉਹਨੂੰ ਜ਼ਿਆਦਾ ਦੇਣਾ ਚਾਹੀਦਾ, ਜਿਹੜੀ ਘੱਟ ਦਿੰਦੀ ਉਹਨੂੰ ਘੱਟ ਦੇਣਾ ਚਾਹੀਦਾ? ਨਹੀਂ, ਗਰਮੀਆਂ ਵਾਸਤੇ ਤਾਂ ਕਿਲੋ ਹੀ ਆ। ਸਰਦੀਆਂ ਨੂੰ ਤੁਸੀਂ ਵਧਾ ਸਕਦੇ ਆ। ਅੱਛਾ, ਗਰਮੀਆਂ ਨਹੀਂ ਸਿਰਫ ਕਿਲੋ ਕਾਫੀ ਬੜਾ ਕਾਫੀ ਆ। ਸਰਦੀਆਂ ਨੂੰ ਤੁਸੀਂ 2 ਕਿਲੋ 2.5 ਕਿਲੋ ਕਰ ਸਕਦੇ ਆ, ਫਿਰ ਦੁੱਧ ਫਿਰ ਵੱਧ ਜਾਂਦਾ। ਅੱਛਾ, ਗਰਮੀ ਨੂੰ ਤੁਸੀਂ ਜ਼ਿਆਦਾ ਕਰੋਗੇ ਤਾਂ ਦੁੱਧ ਸਾੜੂਗਾ। ਅੱਛਾ, ਇਹ ਵੀ ਮਸਾਇਲ ਆ। ਸਹੀ। ਤੇ ਇਹਦਾ ਜਾਨਵਰਾਂ ਦੀ ਰੂਟੀਨ ਦੱਸੋ ਕਿ ਸਵੇਰ ਜਦੋਂ ਉਸ ਟਾਈਮ ਤੁਸੀਂ ਕੱਢਦੇ ਹੋ, ਬਲਕਿ ਬਾਹਰ ਹੀ ਹੁੰਦੇ ਨੇ, ਕਿ ਕਿਸ ਟਾਈਮ ਕੀ ਪਾਉਂਦੇ ਹੋ, ਚੌਂਦੇ ਕਿੰਨੇ ਵਜੇ ਹੋ, ਦੁਪਹਿਰ ਨੂੰ, ਸ਼ਾਮ ਦੀ, ਸਾਰੇ ਪੂਰੇ ਦਿਨ ਦੀ ਰੂਟੀਨ ਦੱਸੋ ਜ਼ਰਾ। ਸਵੇਰ ਸਾਜਰੇ ਚੋਈ ਦੀਆਂ 4:30 ਵਜੇ 4:30 ਵਜੇ ਸ਼ੁਰੂ ਕਰੀ ਦੀਆਂ, 5:30 ਵਜੇ ਨਿਬੜ ਜਾਂਦੀ। ਅੱਛਾ, ਉਸ ਤੋਂ ਬਾਅਦ ਪੱਠੇ ਲੈ ਕੇ ਮੁਲਾਜ਼ਮ ਲੈ ਕੇ ਆਉਂਦਾ, ਖੇਚ ਵੱਢ ਕੇ ਤਾਜ਼ਾ ਪੱਠੇ ਪਾਈਦੇ, ਰਾਤ ਦੇ ਪੱਠੇ ਨਹੀਂ ਪਾਈਦੇ। ਅੱਛਾ, ਤਾਜ਼ਾ ਪੱਠੇ ਉਸ ਟਾਈਮ ਪਾਉਂਦੇ ਹੋ? ਉਸ ਟਾਈਮ ਪਾਉਣੇ, ਫਿਰ ਬਾਅਦ ਚ ਜਿਹੜੇ ਵੱਜ ਜਾਣੇ ਉਹ ਸ਼ਾਮ ਨੂੰ ਸਾਰੇ ਪਾ ਦੇਣੇ। ਸ਼ਾਮ ਨੂੰ ਹੀ ਪਾ ਦੇਣੇ? ਹਾਂ ਬਸ। ਅੱਛਾ, ਉਹ ਪੈ ਰਹਿੰਦੇ ਰਾਤ। ਸ਼ਾਮ ਨੂੰ ਕਿੰਨੇ ਵਜੇ ਪਾਉਂਦੇ ਹੋ? ਰਾਤ ਸ਼ਾਮ ਨੂੰ 5:30-6 ਵਜੇ ਤੱਕ। 5:30-6 ਵਜੇ? 6 ਵਜੇ ਪਾ ਦਿੱਤੇ। ਤੇ ਬਾਕੀ ਸਾਰਾ ਦਿਨ ਫਿਰ ਇਸ ਤਰ੍ਹਾਂ ਹੀ? ਨਹੀਂ, ਸਾਰਾ ਦਿਨ ਪੱਠੇ ਨਾ ਅੱਗੇ ਪੈ ਰਹਿੰਦੇ ਆਪਣੀ ਮਰਜ਼ੀ ਨਾਲ ਖਾਂਦੀ ਰਹਿੰਦੀਆਂ। ਹਾਂ। ਅੱਛਾ, ਫਿਰ ਰਾਤ ਨੂੰ ਜਿਹੜੇ ਬੱਚੇ ਪਿੱਛੇ ਵੱਜ ਜਾਣੇ ਸਾਰੇ ਉਹ ਇੱਕੋ ਦਫਾ ਪਾ ਦੇਣੇ। ਸਵੇਰ ਵਾਸਤੇ ਨਹੀਂ ਰੱਖਣੇ ਅਸੀਂ। ਅੱਛਾ, ਸਵੇਰ ਨੂੰ ਤਾਜ਼ਾ ਪੱਠੇ? ਫਿਰ ਸਵੇਰ ਨੂੰ ਤਾਜ਼ਾ ਹੀ ਪਾਉਣੇ ਬਸ। ਤੇ ਸਾਇਲੇਜ ਜਿਹੜਾ ਹੁਣ ਅੱਜ ਕੱਲ੍ਹ ਸਾਇਲੇਜ ਨਹੀਂ ਪਾ ਰਹੇ ਹਲੇ? ਨਹੀਂ, ਅੱਜ ਕੱਲ੍ਹ ਬਣਨਾ ਤੇ ਬਣ ਕੇ ਤੇ ਫਿਰ ਪਾਉਣਾ। ਅੱਛਾ, ਜਦੋਂ ਸਾਇਲੇਜ ਪਾਉਂਦੇ ਉਦੋਂ ਸਬਜ਼ ਚਾਰਾ ਪਾਉਂਦੇ ਹੋ ਜਾਂ ਨਹੀਂ? ਉਦੋਂ ਥੋੜਾ ਪਾਈਦਾ ਬਸ। ਥੋੜਾ ਪਾਈਦਾ, ਘਟ ਜਾਂਦਾ। ਸਹੀ। ਅੱਛਾ, ਇੱਕ ਸਵਾਲ ਪੁੱਛਦਾ ਤੁਹਾਡੇ ਕੋਲ, ਥੋੜਾ ਜਿਹਾ ਸੋਚ ਕੇ ਦੱਸਣਾ ਕਿ ਇੱਕ ਜਾਨਵਰ ਦਾ ਤੁਹਾਡਾ ਡੇਲੀ ਦਾ ਤਕਰੀਬਨ ਕਿੰਨਾ ਖਰਚਾ ਆ ਜਾਂਦਾ ਹੈ? ਇੱਕ ਜਾਨਵਰ ਤੇ ਜਿਹੜੀ ਦੁੱਧ ਵਾਲੀ ਗਾਏ ਦੇ ਰਹੀ ਹੈ ਤੁਹਾਡੇ ਕੋਲ, ਅੰਦਾਜ਼ਨ ਇੱਕ ਖਰਚਾ 100 ਰੁਪਏ ਦੇ ਪੱਠੇ ਹੁੰਦੇ ਆ। ਅੱਛਾ, ਜਿਹੜਾ ਖਾਂਦਾ। ਅੱਛਾ, ਬਾਕੀ 1600 ਦਾ ਬੈਗ ਆ ਵੰਡੇ ਦਾ। ਅੱਛਾ, ਕਿਉਂ ਬੱਚਤ ਤਾਂ ਹੋ ਜਾਂਦੀ ਆ। ਹਿਸਾਬ ਨਹੀਂ ਲਗਾਇਆ ਕਦੀ ਇੱਕ ਦਿਨ ਦਾ ਜਾਨਵਰ ਦਾ, ਇੱਕ ਡੰਗਰ ਤੇ ਕਿੰਨਾ ਖਰਚਾ ਆਉਂਦਾ? ਨਹੀਂ, ਇਦਾਂ ਕਦੇ ਐਵਰੇਜ ਕੱਢੀ, ਦੁੱਧ ਦੀ ਐਵਰੇਜ ਕੱਢੀ ਦੀ ਬਸ। ਅੱਛਾ, ਦੁੱਧ ਕਿੰਨੇ ਦਾ ਹੋ ਗਿਆ, ਵੰਡਾ ਕਿੰਨੇ ਦਾ? ਹਿਸਾਬ ਲਗਾਇਆ ਕਿ ਸਾਰੇ ਜਾਨਵਰਾਂ ਦਾ ਟੋਟਲ ਇੱਕ ਦਿਨ ਦਾ ਖਰਚਾ ਕਿੰਨਾ ਆਉਂਦਾ ਹੈ, ਹਿਸਾਬ ਲਗਾਇਆ? ਨਹੀਂ, ਵੰਡੇ ਦਾ ਹਿਸਾਬ ਤੇ ਦੁੱਧ ਦਾ ਹਿਸਾਬ ਲਾਈਦਾ, ਕਿਉਂਕਿ ਜ਼ਮੀਨ ਆਪਣੀ, ਪੱਠੇ ਵੀ ਆਪਣੇ, ਉਹਦਾ ਹਿਸਾਬ ਫਿਰ ਨਹੀਂ ਲਾਈਦਾ। ਅੱਛਾ, ਤੇ ਵੰਡੇ ਦਾ ਤੇ ਪੱਠਿਆਂ ਵੰਡੇ ਦਾ ਕਿੰਨਾ ਖਰਚਾ ਡੇਲੀ ਦਾ ਆ ਜਾਂਦਾ? ਤੇ ਵੰਡੇ ਦਾ ਆ ਜਾਂਦਾ ਤਕਰੀਬਨ 2500 ਖਰਚਾ ਆ ਜਾਂਦਾ। 2500 ਡੇਲੀ ਦਾ ਵੰਡੇ ਦਾ ਖਰਚਾ ਆ ਜਾਂਦਾ। ਹਾਂ। ਤੇ ਦੁੱਧ ਦੀ ਸੇਲ ਕਿੰਨੀ ਹੋ ਜਾਂਦੀ ਡੇਲੀ ਦੀ? ਦੁੱਧ ਦੀ ਹੋ ਜਾਂਦੀ 4500 5000 ਇੱਥੇ ਤੱਕ। ਅੱਛਾ, ਮਤਲਬ 2500 ਵੰਡੇ ਦਾ ਖਰਚਾ ਤੇ 2500 ਵੰਡੇ ਤੋਂ ਅੱਧ ਲਾ ਲਓ, 1200-1300 ਇੰਨਾ ਮੇਰਾ ਖਿਆਲ ਹੈ ਪੱਠਿਆਂ ਦਾ ਖਰਚਾ ਹੋਏਗਾ। ਹਾਂ। ਤੇ ਕੋਈ 3700 ਰੁਪਏ ਖਰਚਾ ਹੋ ਜਾਂਦਾ ਡੇਲੀ ਦਾ, ਤੇ 4500 ਦੁੱਧ ਸੇਲ ਹੋ ਜਾਂਦਾ ਅੰਦਾਜ਼ਨ। ਸਹੀ। ਤੇ ਇਹ ਚੀਜ਼ ਹੈ। ਤੇ ਬਾਕੀ ਜਿਹੜੇ ਬੱਚੇ ਨਾਲ ਰਲ ਜਾਂਦੇ ਨੇ ਉਹ ਤੁਹਾਨੂੰ ਜਿਹੜਾ ਪ੍ਰੋਫਿਟ ਹੋ ਜਾਂਦਾ ਉਹਨਾਂ ਦਾ? ਹਾਂ, ਉਹ ਪ੍ਰੋਫਿਟ ਹੈ ਤੁਹਾਡਾ ਆਪਣਾ। ਜਦੋਂ ਤੁਸੀਂ ਮਰਜ਼ੀ ਉਹਨੂੰ ਦੂਸਰਾ ਪਾਲ ਕੇ ਸੇਲ ਕਰ ਲਓ, ਜਾਂ ਤੁਸੀਂ ਅਗਲੇ ਨਾਲ ਆਪਣੇ ਡੰਗਰ ਬਣਾਉਣੇ ਆ, ਬੱਚੀਆਂ ਗੱਭਣ ਕਰਾ ਕੇ ਕਰਨੀ ਆ ਤਾਂ ਵੀ ਠੀਕ ਆ। ਸਹੀ। ਅੱਛਾ, ਤੁਸੀਂ ਇਹ ਦੱਸੇ ਮਸਾਇਲ ਜਿਹੜੇ ਆ ਤੁਹਾਨੂੰ ਪੇਸ਼ ਹੋਏ, ਇੱਕ ਤੇ ਲੇਬਰ ਦਾ ਦਾ ਮਸਾਇਲ ਆ, ਬਾਕੀ ਦੁੱਧ ਦਾ ਰੇਟ ਹੈ ਨਹੀਂ। ਇਸ ਵਜ੍ਹਾ ਤੋਂ ਬੜੇ ਫਾਰਮਰ ਨੱਠੇ ਆ। ਅੱਛਾ, ਫਾਰਮ ਉਹਨਾਂ ਨੇ ਕੰਮ ਛੱਡਤਾ, ਗਾਂ ਵੇਚਤੀਆਂ। ਅੱਛਾ, ਇਹਦੇ ਤੇ ਕੋਈ ਤੁਸੀਂ ਆਪਣਾ ਕੋਈ ਦੱਸੋਗੇ ਇਹਦੇ ਵਾਸਤੇ ਕੀ ਤਰੀਕਾ ਕਰਨਾ ਚਾਹੀਦਾ ਕਿ ਜਿਹੜਾ ਨਾ ਫਾਇਦਾ ਹੋਵੇ ਮੁਲਾਜ਼ਮਾਂ ਵਾਸਤੇ, ਕੀ ਲੇਬਰ ਵਾਸਤੇ ਕਿਸ ਤਰ੍ਹਾਂ? ਲੇਬਰ ਵਾਸਤੇ ਸਾਇਲੇਜ ਬਣਾਓ, ਫਿਰ ਸੌਖੇ ਰਹਿੰਦੇ ਆ। ਅੱਛਾ, ਆਸਾਨੀ ਹੋ ਜਾਂਦੀ, ਵੱਢਣੇ ਨਹੀਂ ਪੈਂਦੇ, ਕੁਤਰਨੇ ਨਹੀਂ ਪੈਂਦੇ। ਅੱਛਾ, ਇੱਕੋ ਦਫਾ ਨਾ ਬਣਾ ਕੇ ਤਾਂ ਰੱਖ ਲਈਦਾ। ਅੱਛਾ, ਫਿਰ ਉਹ ਸੌਖੇ ਰਹਿੰਦੇ, ਬਾਕੀ ਹੋ ਜਾਂਦਾ ਠੀਕ ਆ। ਦੁੱਧ ਦਾ ਰੇਟ ਕਈ ਵਾਰੀ ਨੈਸਲੇ ਕੰਪਨੀ ਨੂੰ ਵੀ ਕਿਹਾ ਅੱਛਾ ਵੀ ਵਧਾਓ, ਲੇਕਿਨ ਨਹੀਂ,
ਕਹਿੰਦੇ ਆ ਵੀ ਠੀਕ ਕਰਦੇ ਅਗਰ ਤੁਸੀਂ ਲੋਕਲ ਪਿੰਡ ਵਿੱਚ ਹੀ ਇੱਧਰ ਉੱਧਰ ਸੇਲ ਨਹੀਂ ਕਰ ਸਕਦੇ, ਉਹ ਵੀ ਸੇਲ ਕਰ ਸਕਦੇ ਆ। ਉਹ ਫਿਰ ਰੇਟ ਜ਼ਿਆਦਾ ਨਹੀਂ ਮਿਲਦਾ? ਉਹ ਰੇਟ ਪਤਾ ਮਿਸਾਲ ਦੂਸਰੇ ਹੁੰਦੇ ਆ, ਸਰਦੀਆਂ ਨਹੀਂ ਵਿਕਦਾ, ਗਰਮੀਆਂ ਤੇ ਵਿਕ ਜਾਂਦਾ, ਗਰਮੀਆਂ ਨੂੰ ਵਿਕ ਜਾਂਦਾ, ਸਰਦੀਆਂ ਨੂੰ ਨਹੀਂ ਵਿਕਦਾ। ਸਰਦੀਆਂ ਨੂੰ ਫਿਰ ਮਜਬੂਰਨ ਤੁਹਾਨੂੰ ਨੈਸਲੇ ਨੂੰ ਦੇਣਾ ਪੈਂਦਾ। ਅੱਛਾ, ਇਸ ਕਰਕੇ ਅਸੀਂ ਘਾਟੇ ਵਾਸਤੇ ਚੱਲਣੇ ਲਈ ਫਿਰ ਸਾਰਾ ਸਾਲ ਹੀ ਫਿਰ ਨੈਸਲੇ ਨੂੰ ਦੇ ਦਈਦਾ। ਅੱਛਾ ਅੱਛਾ, ਸਹੀ। ਤੇ ਇਹਨਾਂ ਜਾਨਵਰਾਂ ਦੇ ਟੋਟਲ ਮੁਲਾਜ਼ਮ ਕਿੰਨੇ ਤੁਸੀਂ ਰੇਖ ਰੱਖਿਆ ਜਾਂ ਨਹੀਂ? ਦੋ ਮੁਲਾਜ਼ਮ ਰੱਖੇ? ਦੋ ਮੁਲਾਜ਼ਮ। ਸਹੀ। ਤੇ ਹੋਰ ਕੋਈ ਅਗਰ ਕੋਈ ਨਵਾਂ ਬੰਦਾ ਕੰਮ ਸ਼ੁਰੂ ਕਰਨਾ ਚਾਹੁੰਦਾ, ਉਹਦੇ ਵਾਸਤੇ ਮਸ਼ਵਰਾ ਕੀ ਦਿੰਦੇ ਉਹਨੂੰ, ਕਿ ਕੀ ਕਰਨਾ ਚਾਹੀਦਾ? ਮਸ਼ਵਰਾ ਇਹੀ ਹੈ, ਉਹ ਦੁੱਧ ਦਾ ਆਪਣਾ ਇੰਤਜ਼ਾਮ ਕਰੇ, ਸੇਲ ਦਾ ਪਹਿਲਾਂ ਦੁੱਧ ਦਾ ਸੇਲ ਦਾ ਕਰੇਗੀ ਤਾਂ ਕਿ ਉਹਨੂੰ ਰੇਟ ਜ਼ਿਆਦਾ ਮਿਲੇ। ਹਾਂ, ਰੇਟ ਜ਼ਿਆਦਾ ਮਿਲੇ, ਇਨਕਮ ਉਹਦੀ ਜ਼ਿਆਦਾ ਹੋਵੇ। ਅੱਛਾ, ਅਸੀਂ ਤਾਂ ਹੁਣ ਸ਼ੁਰੂ ਕੀਤੇ ਆ, ਠੀਕ ਆ। ਸਾਡੇ ਤਾਂ ਪਿੱਛੋਂ ਰਲੀ ਜਾਂਦਾ, ਫੇਰ ਵੀ ਕੋਈ ਮੁਨਾਫਾ ਹੋ ਜਾਂਦਾ, ਬੁੱਤਾ ਲੱਗੀ ਜਾਂਦਾ। ਫਿਰ ਜ਼ਿਆਦਾ ਹੁਣ ਉਹਨੂੰ ਕਮ ਸੇ ਕਮ ਜਾ ਕੇ ਦੂਸਰੇ ਸਾਲ 1.5 ਸਾਲ ਬਾਅਦ ਮੁਨਾਫਾ ਲੱਭਣਾ ਜਾ ਕੇ। ਪਹਿਲਾਂ ਸਾਰਾ ਖਪਣਾ ਹੀ ਆ ਉਹਨੇ। ਅੱਛਾ, 1.5-2 ਸਾਲ ਖਪਣਾ ਪੈਂਦਾ, ਫੇਰ ਜਾ ਕੇ ਜਿੱਥੇ ਦੁਬਾਰਾ ਨਾ ਬੱਚੀਆਂ ਜਾਂ ਨਾਲ ਰਲਦੇ ਆ, ਜੇ ਬੜੇ ਹੁੰਦੇ ਆ, ਫੇਰ ਮੁਨਾਫਾ ਹੁੰਦਾ, ਨਹੀਂ ਤਾਂ ਮੁਨਾਫਾ ਨਹੀਂ ਹੁੰਦਾ। ਸਹੀ ਸਹੀ। ਉਦੋਂ ਜਾ ਕੇ ਤਾਂ ਫੇਰ ਮੁਨਾਫਾ ਨਾਲ ਫਿਰ ਰਲਦਾ ਤੇ ਫੇਰ ਸ਼ੁਰੂ ਹੁੰਦਾ, ਨਹੀਂ ਤਾਂ ਨਹੀਂ। ਠੀਕ ਹੈ, ਠੀਕ ਹੈ ਜਨਾਬ, ਬਹੁਤ ਸ਼ੁਕਰੀਆ ਆਸਫ ਸਾਹਿਬ, ਤੁਸੀਂ ਬੜੀ ਅੱਛੀ ਇਨਫੋਰਮੇਸ਼ਨ ਦਿੱਤੀ। ਠੀਕ ਹੈ ਜੀ, ਥੈਂਕ ਯੂ।